ਹੈਲੋ एवरीवन ਵੈਲਕਮ ਟੂ ਸ੍ਰੀ ਸ਼ੌਕਟ ਹੇਅਰ ਸਟੱਡੀ ਬਿਕਮਸ ਈਜ਼ੀਅਰ। ਤਾਂ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਅੱਜ ਬਹੁਤ ਵੱਡੀ ਨਿਊਜ਼ ਜੋ ਕਿ ਹੈ 83-93 ਪ੍ਰੀ ਪ੍ਰਾਇਮਰੀ ਅਧਿਆਪਕਾਂ ਲਈ ਬਹੁਤ ਵੱਡੀ ਖੁਸ਼ਖਬਰੀ ਜਿਹੜੀ ਅੱਜ ਨਿਕਲ ਕੇ ਆਈ ਹੈ। ਸਰਕਾਰ ਨੇ 83-93 ਦੀਆਂ ਪੋਸਟਾਂ ਜਿਹੜੀਆਂ ਹੈਗੀਆਂ ਨੇ ਉਹ ਅਨਾਉਂਸ ਕਰ ਦਿੱਤੀਆਂ ਨੇਗੀਆਂ। ਉਹਨਾਂ ਅਸਾਮੀਆਂ ਨੂੰ ਭਰਨ ਦੀ ਡੇਟ ਜਿਹੜੀ ਆ ਉਹ ਆ ਚੁੱਕੀ ਹੈ। ਬਹੁਤ ਟਾਈਮ ਤੋਂ ਵੇਟ ਚੱਲ ਰਿਹਾ ਸੀਗਾ ਕਿ NTT ਲਈ ਜਿਹੜੇ ਪ੍ਰੀ ਪ੍ਰਾਇਮਰੀ ਅਧਿਆਪਕਾਂ ਦੀ ਜਿਹੜੀ 83-93 ਦੀ ਪੋਸਟ ਹੈ ਉਹਨਾਂ ਦੀ ਭਰਨ ਦੀ ਡੇਟ ਜਿਹੜੀ ਹੈ ਉਹ ਕਦੋਂ ਆਏਗੀ ਤਾਂ ਫਾਈਨਲੀ ਅੱਜ ਉਹ ਡੇਟ ਜਿਹੜੀ ਹੈ ਅਨਾਉਂਸ ਹੋ ਚੁੱਕੀ ਹੈ। ਤਾਂ ਬਹੁਤ ਸਾਰੀ ਡਿਟੇਲਸ ਐਂਡ ਬਹੁਤ ਸਾਰੀ ਇਨਫੋਰਮੇਸ਼ਨ ਹੈਗੀ ਜੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣ ਵਾਲੀ ਹੈ। ਤਾਂ ਪਲੀਜ਼ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤਾਂ ਕਿ ਤੁਹਾਡਾ ਕੋਈ ਵੀ ਡਾਊਟ ਜਿਹੜਾ ਹੈਗਾ ਇਸ ਦੇ ਰਿਲੇਟਡ ਨਾ ਰਹਿ ਜਾਵੇ। ਤੇ ਜੇ ਤੁਹਾਨੂੰ ਪਹਿਲੀ ਵਾਰ ਇਸ ਚੈਨਲ ਤੇ ਵਿਜ਼ਿਟ ਕੀਤਾ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਇਸੇ ਤਰ੍ਹਾਂ ਆਉਣ ਵਾਲੀ ਲੇਟੈਸਟ ਅਪਡੇਟ ਤੁਹਾਡੇ ਤੱਕ ਟਾਈਮ ਸਿਰ ਪਹੁੰਚਦੀ ਰਹੇ। ਤਾਂ ਦੇਖਦੇ ਹਾਂ ਜੀ ਕੀ ਇਨਫੋਰਮੇਸ਼ਨ ਹੈਗੀ ਹੈ। ਤੁਹਾਡੇ ਸਾਹਮਣੇ ਲੈਟਰ ਜਿਹੜਾ ਓਪਨ ਹੈਗਾ ਮੈਂ ਤੁਹਾਨੂੰ ਦੱਸ ਦਵਾਂ ਕਿ ਇਹ ਜਿਹੜੀਆਂ ਨੋਟੀਫਿਕੇਸ਼ਨਸ ਹੈਗੀਆਂ ਉਹ ਆਊਟ ਕੀਤੀ ਗਈ ਹੈ ਐਜੂਕੇਸ਼ਨ ਰਿਕਰੂਟਮੈਂਟ board.com ਵੈਬਸਾਈਟ ਤੇ। ਤਾਂ ਦੇਖਦੇ ਹਾਂ ਜੀ ਕੀ ਇਨਫੋਰਮੇਸ਼ਨ ਹੈਗੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਪ੍ਰੀ ਪ੍ਰਾਇਮਰੀ ਅਧਿਆਪਕਾਂ ਲਈ 83-93 ਦੀ ਜਿਹੜੀ ਪੋਸਟਾਂ ਸੀਗੀਆਂ ਉਹਨਾਂ ਨੂੰ ਭਰਨ ਦੀ 1/12/2020 ਯਾਨੀ ਕਿ 1 ਦਸੰਬਰ 2020 ਤੋਂ ਤੁਹਾਡੀਆਂ ਇਹ ਭਰਨੀਆਂ ਜਿਹੜੀਆਂ ਸ਼ੁਰੂ ਹੋ ਜਾਣਗੀਆਂ ਪੋਸਟਾਂ ਤੇ 21/12/2020 ਤੱਕ ਇਹ ਪੋਸਟਾਂ ਜਿਹੜੀਆਂ ਭਰੀਆਂ ਜਾ ਸਕਦੀਆਂ ਯਾਨੀ ਕਿ 21 ਦਸੰਬਰ ਤੁਹਾਡੀ ਲਾਸਟ ਡੇਟ ਹੈ ਤੇ 1 ਦਸੰਬਰ ਤੋਂ ਜਿਹੜੀਆਂ ਪੋਸਟਾਂ ਭਰਨੀਆਂ ਸ਼ੁਰੂ ਹੋਣਗੀਆਂ। ਆਪਣੇ ਪਾਸ ਕੈਟੇਗਰੀ ਵਾਈਜ਼ ਜਿਹੜੀ ਆ ਉਹ ਡਿਸਟਰੀਬਿਊਸ਼ਨ ਕੀਤੀ ਹੋਈ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਜਿਹੜੇ ਜਰਨਲ ਵਾਲੇ ਆ ਉਹਨਾਂ ਲਈ 3273 ਪੋਸਟਾਂ ਜਿਹੜੀਆਂ ਹੈਗੀਆਂ ਉਹ ਇੱਥੇ ਹੈਗੀਆਂ ਨੇ 8393 ਦੇ ਵਿੱਚ। ਇਸੇ ਤਰ੍ਹਾਂ ਸਾਰੀ ਕੈਟੇਗਰੀ ਵਾਈਜ਼ ਟੋਟਲ ਪੋਸਟਾਂ ਜਿਹੜੀਆਂ ਉਹ ਦਿੱਤੀਆਂ ਹੋਈਆਂ ਨੇ ਇੱਥੇ ਤੇ ਲਾਸਟ ਦੇ ਵਿੱਚ ਤੁਸੀਂ ਟੋਟਲ ਕਰਕੇ ਦੇਖ ਸਕਦੇ ਹੋ 8393 ਜਿਹੜੀ ਆ ਉਹ ਟੋਟਲ ਪੋਸਟ ਇੱਥੇ ਅਨਾਉਂਸ ਉਹਨਾਂ ਨੇ ਕੀਤੀ ਹੈ। ਤੇ ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਵਿਦਿਅਕ ਯੋਗਤਾਵਾਂ ਕੁਆਲੀਫਿਕੇਸ਼ਨਸ ਕਿਹੜੀਆਂ ਰੱਖੀਆਂ ਗਈਆਂ ਨੇ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਵਿਦਿਅਕ ਯੋਗਤਾਵਾਂ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਦੇਖੋ ਆਹ ਟੋਟਲ ਇਹਨਾਂ ਨੇ ਉਹਦੇ ਟੋਟਲ ਕੁਆਲੀਫਿਕੇਸ਼ਨ ਜਿਹੜੀਆਂ ਮੈਂਸ਼ਨ ਕੀਤੇ ਆਪਾਂ ਇੱਕ ਇੱਕ ਕਰਕੇ ਪੜ੍ਹਦੇ ਹਾਂ। ਸਭ ਤੋਂ ਪਹਿਲੀ ਆਪਾਂ ਪੜ੍ਹਦੇ ਹਾਂ ਸੰਭਾਵਿਤ ਉਮੀਦਵਾਰ ਨੂੰ ਸੀਨੀਅਰ ਸੈਕੰਡਰੀ ਸਕੂਲ ਕਲਾਸ 12ਵੀਂ ਇੰਟਰਮੀਡੀਏਟ ਦਾ ਸਰਟੀਫਿਕੇਟ ਜਾਂ ਇਸ ਦੇ ਬਰਾਬਰ ਮਾਨਤਾ ਪ੍ਰਾਪਤ ਬੋਰਡ ਜਾਂ ਸੰਸਥਾ ਤੋਂ ਘੱਟੋ ਘੱਟ 45% ਅੰਕਾਂ ਨਾਲ ਪਾਸ ਹੋਣਾ ਚਾਹੀਦਾ ਹੈ। ਯਾਨੀ ਕਿ +2 ਵਾਲੇ ਜਿਹੜੇ ਵਿਦਿਆਰਥੀ ਹੈਗੇ ਨੇ ਉਹ ਇੱਥੇ ਅਪਲਾਈ ਕਰ ਸਕਦੇ ਨੇ ਕਿ +2 ਜਾਂ ਫਿਰ +2 ਦੇ ਬਰਾਬਰ ਮਾਨਤਾ ਪ੍ਰਾਪਤ ਬੋਰਡ ਜਾਂ ਸੰਸਥਾ ਤੋਂ ਘੱਟੋ ਘੱਟ 45% ਅੰਕਾਂ ਨਾਲ ਪਾਸ ਹੋਣੇ ਚਾਹੀਦੇ ਆ। ਤਾਂ ਪਹਿਲੀ ਯੋਗਤਾ ਜਿਹੜੀ ਹੋਗੀ ਉਹ ਹੋਗੀ +2 ਸੀਨੀਅਰ ਸੈਕੰਡਰੀ ਦੀ 12ਵੀਂ ਕਲਾਸ ਦੀ। ਦੂਸਰੀ ਆਪਾਂ ਕੁਆਲੀਫਿਕੇਸ਼ਨ ਦੀ ਅਗਰ ਆਪਾਂ ਗੱਲ ਕਰੀਏ ਤਾਂ ਉਹ ਹੈਗਾ ਡਿਪਲੋਮਾ ਸਰਟੀਫਿਕੇਟ ਇਨ ਨਰਸਰੀ ਟੀਚਰ ਐਜੂਕੇਸ਼ਨ। ਤਾਂ ਨਰਸਰੀ ਟੀਚਰ ਐਜੂਕੇਸ਼ਨ ਦਾ ਜਿਹੜਾ ਹੈਗਾ ਉਹਨਾਂ ਕੋਲ ਡਿਪਲੋਮਾ ਜਿਹੜਾ ਹੈਗਾ ਉਹ ਹੋਣਾ ਚਾਹੀਦਾ ਔਰ ਕਿੰਨੇ ਟਾਈਮ ਦਾ ਹੋਣਾ ਚਾਹੀਦਾ ਪ੍ਰੋਗਰਾਮ ਵਿੱਚ 1 ਸਾਲ ਤੋਂ ਘੱਟ ਨਹੀਂ ਯਾਨੀ ਕਿ ਕਮ ਸੇ ਕਮ 1 ਸਾਲ ਦਾ ਸਰਟੀਫਿਕੇਟ ਜਿਹੜਾ ਤੁਹਾਡੇ ਕੋਲ ਉਹ ਇੱਥੇ ਹੋਣਾ ਚਾਹੀਦਾ ਕੋਰਸ ਦੇ ਇਸ ਦੇ ਬਰਾਬਰ ਹੈ। ਤੇ ਉਸ ਤੋਂ ਬਾਅਦ ਹੈਗਾ ਥਰਡ ਕੁਆਲੀਫਿਕੇਸ਼ਨ ਸੰਭਾਵਿਤ ਉਮੀਦਵਾਰ ਨੂੰ ਲਾਜ਼ਮੀ ਜਾਂ ਚੋਣਵੇਂ ਵਿਸ਼ਿਆਂ ਵਿੱਚੋਂ ਪੰਜਾਬੀ ਨਾਲ 10ਵੀਂ ਦੀ ਪ੍ਰੀਖਿਆ ਪਾਸ ਕੀਤੀ ਹੋਵੇ। ਤਾਂ 10th ਦੇ ਵਿੱਚ ਜਿਹੜਾ ਹੈਗਾ ਤੁਹਾਡੇ ਪਾਸ ਉਹ ਪੰਜਾਬੀ ਉੱਥੇ ਜ਼ਰੂਰ ਲਾਜ਼ਮੀ ਪੰਜਾਬੀ ਜਿਹੜੀ ਹੈ ਉੱਥੇ ਪਾਸ ਹੋਣੀ ਚਾਹੀਦੀ ਹੈ। ਤਾਂ ਆਪਾਂ ਕਹਿ ਸਕਦੇ ਆਪਣੇ ਪਾਸ ਤਿੰਨੋਂ ਕੁਆਲੀਫਿਕੇਸ਼ਨ ਜਿਹੜੀ ਇਹਨਾਂ ਨੇ ਦਿੱਤੀਆਂ ਇੱਕ ਹੈਗੀ ਹੈ +2 ਤੁਹਾਡੇ ਕੋਲ ਹੋਣੀ ਚਾਹੀਦੀ ਹੈ। NTE ਦਾ ਘੱਟੋ ਘੱਟ 1 ਸਾਲ ਦਾ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ ਤੇ 10th ਦੇ ਵਿੱਚ ਲਾਜ਼ਮੀ ਪੰਜਾਬੀ ਵਿਸ਼ੇ ਵਜੋਂ ਤੁਹਾਨੇ 10ਵੀਂ ਨੂੰ ਜਿਹੜਾ ਹੈਗਾ ਪਾਸ ਕੀਤਾ ਹੋਇਆ ਹੋਵੇ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਚੋਣ ਦਾ ਢੰਗ ਕੀ ਹੋਵੇਗਾ। ਹਾਂਜੀ, ਤਾਂ ਚੋਣ ਦੇ ਢੰਗ ਦੇ ਵਿੱਚ ਸਾਡੇ ਪਾਸ ਸਭ ਤੋਂ ਪਹਿਲਾਂ ਹੈਗਾ ਇਹਨਾਂ ਅਸਾਮੀਆਂ ਦੀ ਭਰਤੀ ਕਰਨ ਸੰਬੰਧੀ ਸਟੇਟ ਪੱਧਰ ਤੇ 100 ਅੰਕ ਦਾ ਲਿਖਿਤ ਟੈਸਟ ਜਿਹੜਾ ਹੈਗਾ ਉਹ ਲਿਆ ਜਾਵੇਗਾ ਜਿਹੜਾ ਕਿ ਓਬਜੈਕਟਿਵ ਟਾਈਪ ਹੋਏਗਾ ਯਾਨੀ ਕਿ ਤੁਹਾਨੂੰ ਕੁਐਸਚਨ ਦਿੱਤਾ ਹੋਏਗਾ ਜਿਹਦੇ ਅੱਗੇ 4 ਆਪਸ਼ਨ ਦਿੱਤੇ ਹੁੰਦੇ ਨੇ ਉਹਨਾਂ ਵਿੱਚੋਂ 4 ਆਪਸ਼ਨ ਚੋਂ ਕੋਈ ਇੱਕ ਜਿਹੜਾ ਕਰੈਕਟ ਹੁੰਦਾ ਉਸਨੂੰ ਆਪਾਂ ਚੂਜ਼ ਕਰਨਾ ਹੁੰਦਾ MCQ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤਾਂ ਇਹਨਾਂ ਲਈ ਵੀ 100 ਨੰਬਰ ਦਾ ਜਿਹੜਾ ਇੱਕ ਲਿਖਤੀ ਟੈਸਟ ਲਿਆ ਜਾਵੇਗਾ। ਤੇ ਅੱਗੇ ਇੱਥੇ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਜੋ ਇਹਨਾਂ ਅਸਾਮੀਆਂ ਲਈ ਦਰਸਾਈਆਂ ਗਈਆਂ ਵਿਦਿਅਕ ਪ੍ਰੋਫੈਸ਼ਨਲ ਯੋਗਤਾਵਾਂ ਲਈ ਨਿਰਧਾਰਿਤ ਹੋਰ ਸ਼ਰਤਾਂ ਪੂਰੀਆਂ ਕਰਦੇ ਹੋਣਗੇ ਉਹਨਾਂ ਉਮੀਦਵਾਰਾਂ ਦੀ ਮੈਰਿਟ ਲਿਖਤੀ ਟੈਸਟ ਯਾਨੀ ਕਿ ਮੈਰਿਟ ਜਿਹੜੀ ਹੈ ਲਿਖਤੀ ਟੈਸਟ ਅਤੇ ਉਚੇਰੀ ਯੋਗਤਾ ਦੇ ਅੰਕਾਂ ਦੇ ਨਾਲ ਸਿੱਖਿਆ ਵਿਭਾਗ ਪੰਜਾਬ ਦੇ ਸਰਕਾਰੀ ਸਕੂਲ ਵਿੱਚ ਕੰਮ ਕਰ ਰਹੇ ਸਿੱਖਿਆ ਪ੍ਰੋਵਾਈਡਰ। ਦੇਖੋ ਇੱਥੋਂ ਪਹਿਲਾਂ ਮੈਂ ਇੱਕ ਗੱਲ ਕਰਦਾ ਕਲੀਅਰ ਕਿ ਇੱਕ ਤਾਂ ਉਹਨਾਂ ਲਈ 100 ਨੰਬਰ ਦਾ ਜਿਹੜਾ ਹੈਗਾ ਓਬਜੈਕਟਿਵ ਟਾਈਪ ਟੈਸਟ ਹੋਏਗਾ। ਦੂਸਰਾ ਜਿਹੜੀ ਮੈਰਿਟ ਬਣੇਗੀ ਉਹਨਾਂ ਦੀ ਉਹ ਕਿਸ ਤਰ੍ਹਾਂ ਬਣੇਗੀ 100 ਨੰਬਰ ਦੇ ਟੈਸਟ ਦੇ ਵਿੱਚੋਂ ਜਿੰਨੇ ਉਹਨਾਂ ਦੇ ਨੰਬਰ ਆਣਗੇ ਉਸ ਅਕੋਰਡਿੰਗ ਪਲੱਸ ਉਚੇਰੀ ਯੋਗਤਾ ਜਿਹੜੀ ਉਹਨਾਂ ਕੋਲ ਹੋਏਗੀ ਉਹਨਾਂ ਦੇ ਵੀ ਨੰਬਰ ਜੋੜ ਕੇ ਜਿਹੜੀ ਆ ਉਹ ਮੈਰਿਟ ਬਣੇਗੀ। ਨਾਲ ਇਹਨਾਂ ਨੇ ਇੱਕ ਤੀਸਰੀ ਚੀਜ਼ ਜਿਹੜੀ ਇੱਥੇ ਕਹੀ ਆ ਉਹ ਇਹ ਕਹੀ ਗਈ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਕੰਮ ਕਰ ਰਹੇ ਸਿੱਖਿਆ ਪ੍ਰੋਵਾਈਡਰ ਅਤੇ ਐਜੂਕੇਸ਼ਨ ਪ੍ਰੋਵਾਈਡਰ ਐਜੂਕੇਸ਼ਨ ਵੋਲੰਟੀਅਰਸ EGS ਵੋਲੰਟੀਅਰਸ AI ਵੋਲੰਟੀਅਰਸ ਅਤੇ ਸਪੈਸ਼ਲ ਟ੍ਰੇਨਿੰਗ ਰਿਸੋਰਸ ਵੋਲੰਟੀਅਰਸ ਨੂੰ ਉੱਪਰਲੀ ਸੀਮਾ ਵਿੱਚ ਕੀਤੀ ਗਈ ਸੇਵਾ ਬਦਲੇ 1 ਸਾਲ ਦਾ 1 ਅੰਕ ਦਿੱਤਾ ਜਾਵੇਗਾ ਅਤੇ ਵੱਧ ਤੋਂ ਵੱਧ ਜਿਹੜਾ ਹੈਗਾ ਉਹ 10 ਨੰਬਰ ਦੇ ਅੰਕਾਂ ਨੂੰ ਜੋੜ ਕੇ ਬਣਾਈ ਜਾਵੇਗੀ। ਤਾਂ ਮਤਲਬ ਜਿਹੜੇ ਵੀ ਵੋਲੰਟੀਅਰਸ ਵਗੈਰਾ ਹੈਗੇ ਆ ਜਿੰਨੇ ਵੀ ਐਜੂਕੇਸ਼ਨ ਪ੍ਰੋਵਾਈਡਰਸ ਹੈ ਚਾਹੇ ਉਹ ਸਪੈਸ਼ਲ ਟ੍ਰੇਨਿੰਗ ਰਿਸੋਰਸਿਸ ਹੈ ਤਾਂ ਜੋ ਵੀ ਇਹਨਾਂ ਸਾਰਿਆਂ ਦੇ ਵਿੱਚ ਆ ਰਹੇ ਨੇਗੇ ਉਹਨਾਂ ਨੂੰ ਐਕਸਟਰਾ ਜਿਹੜਾ ਐਡਵਾਂਟੇਜ ਇੱਥੇ ਨੰਬਰ ਉਹਨਾਂ ਦੇ ਐਕਸਪੀਰੀਅੰਸ ਦਾ ਦਿੱਤਾ ਜਾਊਗਾ। 1 ਸਾਲ ਦੇ ਐਕਸਪੀਰੀਅੰਸ ਦਾ 1 ਨੰਬਰ ਤੇ ਵੱਧ ਤੋਂ ਵੱਧ ਉਹਨਾਂ ਨੂੰ 10 ਨੰਬਰ ਇੱਥੇ ਦਿੱਤੇ ਜਾਣਗੇ। ਤਾਂ ਇਸ ਪੈਰਾਗ੍ਰਾਫ 'ਚ ਆਪਾਂ ਨੂੰ 3 ਚੀਜ਼ਾਂ ਨਿਕਲ ਕੇ ਆਉਂਦੀਆਂ ਨੇ ਕਿ ਇੱਕ ਤਾਂ
ਉਹਨਾਂ ਦਾ 100 ਨੰਬਰ ਦਾ ਲਿਖਤੀ ਟੈਸਟ ਹੋਏਗਾ। ਦੂਸਰੀ ਚੀਜ਼ ਇਹ ਨਿਕਲ ਕੇ ਆਉਂਦੀ ਹੈ ਕਿ ਉਹਨਾਂ ਦੀ ਮੈਰਿਟ ਜਿਹੜੀ ਹੈਗੀ ਹੈ ਇਸ ਟੈਸਟ 'ਚੋਂ ਆਉਣ ਵਾਲੇ ਨੰਬਰ ਤੇ ਉਚੇਰੀ ਯੋਗਤਾ ਦੇ ਅੰਕਾਂ ਨੂੰ ਜੋੜ ਕੇ ਬਣੇਗੀ। ਤੀਸਰੀ ਤੋਂ ਇਨਫੋਰਮੇਸ਼ਨ ਆਪਾਂ ਨੂੰ ਨਿਕਲ ਕੇ ਆਈ ਹੈ ਕਿ ਜਿਹੜੇ ਵੀ ਸਿੱਖਿਆ ਪ੍ਰੋਵਾਈਡਰਸ, ਐਜੂਕੇਸ਼ਨ ਪ੍ਰੋਵਾਈਡਰਸ ਜਾਂ EGS ਵਲੰਟੀਅਰਸ ਜਾਂ ਬਾਕੀ ਵਲੰਟੀਅਰਸ ਵਗੈਰਾ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਐਕਸਪੀਰੀਅੰਸ ਦਾ 1 ਸਾਲ ਦੇ ਬਦਲੇ 1 ਨੰਬਰ ਤੇ ਵੱਧ ਤੋਂ ਵੱਧ 10 ਨੰਬਰ ਇੱਥੇ ਮਿਲਣਗੇ। ਦੂਜਾ ਆਪਾਂ ਇੱਥੇ ਪੜ੍ਹਦੇ ਹਾਂ, ਚੋਣ ਦਾ ਢੰਗ ਦੇ ਵਿੱਚ ਉਚੇਰੀ ਯੋਗਤਾ ਦੇ ਅੰਕ ਹੇਠ ਲਿਖੇ ਅਨੁਸਾਰ ਦਿੱਤੇ ਜਾਣਗੇ। ਤਾਂ ਉਚੇਰੀ ਯੋਗਤਾ ਦੇ ਅੰਕ ਕਿੰਨੇ ਦਿੱਤੇ ਜਾਣਗੇ ਉਹ ਆਪਾਂ ਇੱਥੇ ਪੜ੍ਹਦੇ ਹਾਂ। ਦੇਖੋ, ਅਗਰ ਥੋੜੀ ਗ੍ਰੈਜੂਏਸ਼ਨ ਕੀਤੀ ਹੋਈ ਹੈਗੀ ਹੈ, ਮੰਨ ਲਓ ਥੋੜੀ NTE ਐਜੂਕੇਸ਼ਨ ਔਰ +2 ਤੋਂ ਉੱਤੇ ਥੋੜੀ ਗ੍ਰੈਜੂਏਸ਼ਨ ਵੀ ਕਰ ਰੱਖੀ ਹੈ, ਤਾਂ ਅਗਰ ਥੋੜੀ ਗ੍ਰੈਜੂਏਸ਼ਨ ਪਹਿਲੇ ਦਰਜੇ ਵਿੱਚ ਪਾਸ ਹੈ ਤਾਂ ਤੁਹਾਨੂੰ 5 ਨੰਬਰ ਐਕਸਟਰਾ ਦਿੱਤੇ ਜਾਣਗੇ। ਅਗਰ ਦੂਜੇ ਦਰਜੇ ਵਿੱਚ ਪਾਸ ਹੈ ਤਾਂ 3 ਅੰਕ, ਤੇ ਜੇ ਤੀਜੇ ਦਰਜੇ ਵਿੱਚ ਪਾਸ ਹੈ ਤਾਂ 2 ਅੰਕ ਤੁਹਾਨੂੰ ਐਕਸਟਰਾ ਇੱਥੇ ਮਿਲਣਗੇ। ਨਾਲ ਹੀ ਇੱਕ ਇਨਫੋਰਮੇਸ਼ਨ ਦਿੱਤੀ ਹੋਈ ਹੈ ਕਿ ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦੇ ਲਿਖਤੀ ਟੈਸਟ ਵਿੱਚੋਂ ਬਰਾਬਰ ਅੰਕ ਆਉਂਦੇ ਹਨ, ਇਹ ਵੀ ਹੋ ਸਕਦਾ ਕਿ ਕਿਸੇ ਦੇ ਜੋ ਨੰਬਰ ਹੈਗੇ ਆ ਉਹ ਬਰਾਬਰ ਆ ਜਾਣ, ਤਾਂ ਜਿਸ ਉਮੀਦਵਾਰ ਦੀ ਉਮਰ ਵੱਧ ਹੋਵੇਗੀ ਉਸਨੂੰ ਉਮਰ ਦੇ ਅਕੋਰਡਿੰਗ ਉਸਨੂੰ ਮੈਰਿਟ ਵਿੱਚ ਪਹਿਲਾਂ ਰੱਖਿਆ ਜਾਵੇਗਾ। ਅਤੇ ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦੇ ਅੰਕ ਅਤੇ ਉਮਰ ਦੋਨੋਂ ਇੱਕੋ ਜਿਹੇ ਹੋਣਗੇ ਤਾਂ ਉਮੀਦਵਾਰਾਂ ਦੇ ਪ੍ਰੋਫੈਸ਼ਨਲ ਡਿਗਰੀ ਵਿੱਚ ਵੱਧ ਪ੍ਰਤੀਸ਼ਤ ਅੰਕ ਹੋਣਗੇ, ਉਸਨੂੰ ਮੈਰਿਟ ਵਿੱਚ ਪਹਿਲਾਂ ਰੱਖਿਆ ਜਾਵੇਗਾ। ਜਿਹੜੀ ਗੱਲ ਇੱਥੇ ਦੁਬਾਰਾ ਲਿਖੀ ਹੋਈ ਹੈ ਕਿ ਉਹਨਾਂ ਨੂੰ 10 ਨੰਬਰ ਦੇ ਜਿਹੜਾ ਇੱਥੇ ਐਡਵਾਂਟੇਜ ਉਹ ਦਿੱਤਾ ਜਾਵੇਗਾ, ਜਿਹੜਾ ਆਪਾਂ ਪਹਿਲਾਂ ਆਲਰੇਡੀ ਉੱਪਰ ਪੜ੍ਹ ਚੁੱਕੇ ਹਾਂ। ਇਸ ਤੋਂ ਬਾਅਦ ਆਪਾਂ ਦੇਖਦੇ ਹਾਂ 4th ਪੁਆਇੰਟ, ਸਿੱਖਿਆ ਵਿਭਾਗ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਕੰਮ ਕਰ ਰਹੇ ਜਿੰਨੇ ਵੀ ਸਿੱਖਿਆ ਪ੍ਰੋਵਾਈਡਰਸ ਵਗੈਰਾ ਹੈਗੇ ਆ, ਤਾਂ ਉਹਨਾਂ ਨੂੰ ਆਪਣੀ ਵਿਆਹ ਸੰਬੰਧੀ ਤਜਰਬਾ ਸੰਬੰਧੀ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਪ੍ਰਤੀ ਹਸਤਾਖਰ ਕੀਤਾ ਹੋਵੇ। ਤਾਂ ਮਤਲਬ ਜਿਹੜਾ ਉਹਨਾਂ ਦਾ ਤਜਰਬਾ ਸਰਟੀਫਿਕੇਟ ਹੈਗਾ ਉਹ ਉਹਨਾਂ ਵੱਲੋਂ ਜਿਹੜਾ ਉਹਨਾਂ ਦਾ ਜ਼ਿਲ੍ਹਾ ਸਿੱਖਿਆ ਅਫਸਰ ਹੈਗਾ ਉਹ ਤੋਂ ਜਿਹੜਾ ਹੈ ਹਸਤਾਖਰ ਕੀਤਾ ਗਿਆ ਹੋਵੇ, ਤੇ ਉਹੀ ਜਿਹੜਾ ਹੈਗਾ ਮੰਨਣਯੋਗ ਹੋਵੇਗਾ। ਜੇ ਉਹਨਾਂ ਦਾ ਸਾਈਨ ਉੱਥੇ ਨਹੀਂ ਹੋਏਗਾ ਉਹਨਾਂ ਦੇ ਸਰਟੀਫਿਕੇਟ 'ਤੇ ਤਾਂ ਉਹ ਮੰਨਣਯੋਗ ਨਹੀਂ ਹੋਵੇਗਾ। ਤਾਂ ਇਹ ਸੀਗੀ ਇੰਪੋਰਟੈਂਟ ਇਨਫੋਰਮੇਸ਼ਨ। ਉਸ ਤੋਂ ਬਾਅਦ ਆਪਣੇ ਪਾਸ ਆਉਂਦਾ 4th ਪੁਆਇੰਟ, ਅਸਾਮੀਆਂ ਦੇ ਪੇ ਸਕੇਲ ਬਾਰੇ। ਤਾਂ ਪੇ ਸਕੇਲ ਬਾਰੇ ਇੱਥੇ ਜਿਹੜੀ ਹੈਗੀ 4th ਪੁਆਇੰਟ ਦੇ ਵਿੱਚ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੋਈ ਹੈ। ਤੇ 5th ਪੁਆਇੰਟ ਦੀ ਜਿਹੜੀ ਹੈਗੀ ਉਹ ਉਮਰ ਸੀਮਾ ਬਾਰੇ ਹੈਗੀ ਹੈ। ਦੇਖੋ, ਉਮਰ ਸੀਮਾ ਬਾਰੇ 5th ਪੁਆਇੰਟ 'ਚ ਕੀ ਕਿਹਾ ਗਿਆ ਹੈ ਕਿ 1 ਜਨਵਰੀ 2020 ਨੂੰ ਜਿਨ੍ਹਾਂ ਦੀ ਉਮਰ 18 ਤੋਂ 37 ਸਾਲ ਦੇ ਵਿੱਚ ਸੀਗੀ ਉਹ ਇੱਥੇ ਅਪਲਾਈ ਕਰ ਸਕਦੇ ਹਨ। ਦੇਖੋ, ਇਹਦੇ ਵਿੱਚ ਇੱਕ ਅੱਛੀ ਗੱਲ ਇਹ ਹੈਗੀ ਹੈ ਕਿ ਪੋਸਟਾਂ ਜਿਹੜੀਆਂ ਨੇ ਉਹ 2020 ਦੇ ਆਪਾਂ ਕਹਿ ਲਈਏ ਅੱਜ ਨਵੰਬਰ ਹੈਗੇ ਆ, ਨਵੰਬਰ ਦੇ ਵਿੱਚ ਜਾ ਕੇ ਇਹ ਪੋਸਟਾਂ ਆਈਆਂ ਨੇ, ਲੇਕਿਨ ਫਿਰ ਵੀ ਉਹਨਾਂ ਨੇ ਜੋ ਰੱਖੀ ਹੋਈ ਹੈ ਕਿ 1/1/2020 ਨੂੰ ਵੀ ਅਗਰ ਕੋਈ ਜਿਹੜਾ ਹੈਗਾ ਉਹ 18 ਤੋਂ 37 ਸਾਲ ਦੇ ਵਿੱਚ ਆਉਂਦਾ ਤਾਂ ਉਹ ਵੀ ਇਹਦੇ ਲਈ ਜਿਹੜਾ ਅਪਲਾਈ ਕਰ ਸਕਦਾ ਹੈ। ਕਿਉਂਕਿ ਕੀ ਹੁੰਦਾ ਕਿ ਕਈ ਵਾਰ 2020 ਦੇ ਵਿੱਚ ਕਈ ਕੈਂਡੀਡੇਟਸ ਜਿਹੜੇ ਹੈਗੇ ਉਹ ਇਸ ਉਮਰ ਸੀਮਾ ਨੂੰ ਪਾਰ ਕਰ ਚੁੱਕੇ ਨੇ, ਤਾਂ ਉਹਨਾਂ ਨੇ ਇੱਕ ਚੀਜ਼ ਅੱਛੀ ਦਿੱਤੀ ਹੈ ਇੱਥੇ ਕਿ 1 ਜਨਵਰੀ 2020 ਨੂੰ ਜਿਹੜੇ ਇਹਨਾਂ ਦੇ ਅੰਡਰ ਆਉਂਦੇ ਨੇ 18 ਤੋਂ 37 ਸਾਲ ਉਹ ਅਪਲਾਈ ਇੱਥੇ ਕਰ ਸਕਦੇ ਨੇਗੇ। ਅੱਗੇ ਸਾਡੇ ਪਾਸ ਪੁਆਇੰਟ ਆਉਂਦਾ ਜਿਸ ਦੇ ਵਿੱਚ ਲਿਖਿਆ ਹੋਇਆ ਕਿ ਜਿੰਨੇ ਵੀ ਸਿੱਖਿਆ ਪ੍ਰੋਵਾਈਡਰਸ ਜਾਂ ਐਜੂਕੇਸ਼ਨ ਪ੍ਰੋਵਾਈਡਰਸ ਹੈਗੇ ਜਾਂ EGS ਹੈਗੇ ਆ, ਤਾਂ ਉਹ ਸਾਰੇ ਜਿਹੜੇ ਜਾਂ ਸਪੈਸ਼ਲ ਟ੍ਰੇਨਿੰਗ ਰਿਸੋਰਸਿਸ ਆ ਉਹਨਾਂ ਨੂੰ ਉੱਪਰਲੀ ਸੀਮਾ ਵਿੱਚ ਕੀਤੀ ਗਈ ਸੇਵਾ ਦੇ ਬਰਾਬਰ ਜਿਹੜੀ ਆ ਉਹ ਛੋਟ ਦਿੱਤੀ ਜਾਵੇਗੀ। 3rd ਪੁਆਇੰਟ ਆਪਣੇ ਪਾਸ ਆਉਂਦਾ ਕਿ ਪੰਜਾਬ ਰਾਜ ਦੇ ਅਨੁਸੂਚਿਤ ਜਾਤੀ ਅਤੇ ਪਛੜੀ ਜਾਤੀ ਦੇ ਉਮੀਦਵਾਰਾਂ ਦੀ ਉੱਪਰਲੀ ਸੀਮਾ ਹੱਦ ਵਿੱਚ 5 ਸਾਲ ਦੀ ਜਿਹੜੀ ਆ ਉਹ ਛੋਟ ਦਿੱਤੀ ਜਾਵੇਗੀ। ਇਸੇ ਤਰ੍ਹਾਂ ਆਹ ਸਾਰੇ ਪੁਆਇੰਟ ਉਹੀ ਹੈਗੇ ਆ ਕਿ ਕਿੰਨਾਂ ਨੂੰ ਜਿਹੜੀ ਹੈਗੀ ਹੈ ਜਿਵੇਂ ਕੇਂਦਰੀ ਸਰਕਾਰ 'ਚ ਜਿਹੜੇ ਕਰਮਚਾਰੀ ਆ ਜਾਂ ਫਿਰ ਕੋਈ ਵਿਧਵਾ ਜਾਂ ਤਲਾਕਸ਼ੁਦਾ ਹੈਗੀ ਹੈ ਤਾਂ ਉਹਨਾਂ ਦੀ ਜਿਹੜੀ ਸੀਮਾ ਹੱਦ ਦੇ ਵਿੱਚ ਉਹਨਾਂ ਨੂੰ ਛੋਟ ਦਿੱਤੀ ਜਾਵੇਗੀ। ਤਾਂ ਉਹ ਸਾਰੀ ਇਹਨਾਂ ਪੁਆਇੰਟਸ ਦੇ ਵਿੱਚ ਗੱਲ ਕੀਤੀ ਗਈ ਹੈ। ਜਿਵੇਂ ਵਿਕਲਾਂਗ ਹੈ ਉਹਨਾਂ ਨੂੰ 10 ਸਾਲ ਦੀ ਛੋਟ ਦਿੱਤੀ ਜਾਵੇਗੀ, ਤਾਂ ਜਾਂ ਕੋਈ ਸਾਬਕਾ ਫੌਜੀ ਉਹਨਾਂ ਨੂੰ ਕਿੰਨੇ ਸਾਲ ਦੀ ਛੋਟ ਦਿੱਤੀ ਜਾਵੇਗੀ, ਤਾਂ ਉਹ ਸਾਰੀ ਗੱਲ ਇਹਨਾਂ ਪੁਆਇੰਟਸ ਦੇ ਵਿੱਚ ਕੀਤੀ ਗਈ ਹੈ। ਇਸ ਤੋਂ ਬਾਅਦ ਆਉਂਦੀ ਹੈ ਬਿਨੇ ਪੱਤਰ ਪ੍ਰੋਸੈਸਿੰਗ ਫੀਸ। ਤਾਂ ਬਿਨੇ ਪੱਤਰ ਪ੍ਰੋਸੈਸਿੰਗ ਫੀਸ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿੰਨੇ ਵੀ ਜਨਰਲ ਕੈਟੇਗਰੀਜ਼ ਵਾਲੇ ਹੈਗੇ ਆ ਉਹਨਾਂ ਨੂੰ ਇਹ ਭਰਨ ਲਈ 1000 ਰੁਪਏ ਉਹਨਾਂ ਦੀ ਫੀਸ ਰੱਖੀ ਗਈ ਹੈ, ਤੇ ਰਿਜ਼ਰਵ ਕੈਟੇਗਰੀ SC ST ਲਈ 500 ਰੁਪਏ ਦੀ ਫੀਸ ਰੱਖੀ ਗਈ ਹੈ। ਤੇ ਜੇ ਕੋਈ ਸਾਬਕਾ ਸੈਨਿਕ ਖੁਦ ਇੱਥੇ ਅਪਲਾਈ ਕਰਦਾ, ਖੁਦ ਸਾਬਕਾ ਸੈਨਿਕ ਇੱਥੇ ਅਪਲਾਈ ਕਰਦਾ, ਤਾਂ ਉਹਦੇ ਲਈ ਕੋਈ ਇੱਥੇ ਫੀਸ ਨਹੀਂ ਹੈਗੀ। ਇਸ ਤੋਂ ਬਾਅਦ ਦੇਖੋ ਜਿਹੜੇ ਨੋਟ ਦੇ ਵਿੱਚ ਤੁਹਾਨੂੰ ਦਿੱਤਾ ਗਿਆ ਹੈ ਊੜਾ ਆੜਾ ਈੜੀ ਸਸਾ, ਇਹ ਕੁਛ ਆਮ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਇਹਦੇ ਵਿੱਚ ਦੱਸੀਆਂ ਗਈਆਂ ਨੇ ਕਿ ਕਿਸ ਤਰ੍ਹਾਂ ਦਾ ਸਰਟੀਫਿਕੇਟ ਜਿਹੜਾ ਹੈ ਤੁਹਾਨੂੰ ਜ਼ਰੂਰਤ ਹੈਗੀ ਹੈ। ਜਿਵੇਂ ਕੋਈ ਵਸਨੀਕ ਹੈ, ਵਿਕਲਾਂਗ ਹੈ ਜਾਂ ਕੋਈ ਸਾਬਕਾ ਸੈਨਿਕ ਹੈ, ਤਾਂ ਉਹਨਾਂ ਨੂੰ ਕਿਸ ਤਰ੍ਹਾਂ ਦੇ ਜਿਹੜੇ ਸਰਟੀਫਿਕੇਟ ਹੈਗੇ ਉਹ ਚਾਹੀਦੇ ਆ ਜਾਂ ਕਿਸ ਤਰ੍ਹਾਂ ਉਹ ਜਿਹੜੇ ਆ ਬਣੇ ਹੋਣੇ ਚਾਹੀਦੇ ਨੇ। ਉਸ ਤੋਂ ਬਾਅਦ ਕੁਛ ਆਮ ਸ਼ਰਤਾਂ ਇੱਥੇ ਮੈਂਸ਼ਨ ਹੈਗੀਆਂ ਨੇ, ਤਾਂ ਅਕੋਰਡਿੰਗਲੀ ਤੁਸੀਂ ਆਪਣੀ ਆਪਣੀ ਕੈਟੇਗਰੀ ਦੇ ਵਿੱਚ ਜਾ ਕੇ ਆਮ ਸ਼ਰਤਾਂ ਜਿਹੜੀਆਂ ਇੱਥੇ ਜਿਹੜੀਆਂ ਦੇਖ ਸਕਦੇ ਹੋ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੀ ਇੰਪੋਰਟੈਂਟ ਹੈਗੀ ਆ ਉਹ ਇਹ ਵਾਲਾ ਪੁਆਇੰਟ ਹੈ ਜਿੱਥੇ ਲਿਖਿਆ ਹੋਇਆ ਹੈਗਾ ਕਿ ਇੱਥੇ ਮਹਿਲਾਵਾਂ ਲਈ ਜਿਹੜੀ ਰਿਜ਼ਰਵੇਸ਼ਨ ਹੈ ਉਹ 33% ਰਿਜ਼ਰਵੇਸ਼ਨ ਇੱਥੇ ਮਹਿਲਾਵਾਂ ਲਈ ਜਿਹੜੀ ਹੈ ਉਹ ਰੱਖੀ ਜਾਵੇਗੀ। ਜਿਹੜੀ 21 ਅਕਤੂਬਰ 2020 ਨੂੰ ਜਿਹੜਾ ਨੋਟੀਫਿਕੇਸ਼ਨ ਆਇਆ ਸੀ ਗਜ਼ਟ ਨੋਟੀਫਿਕੇਸ਼ਨ, ਉਹਦੇ ਅਕੋਰਡਿੰਗ ਮਹਿਲਾਵਾਂ ਲਈ 33% ਰਿਜ਼ਰਵੇਸ਼ਨ ਜਿਹੜੀ ਹੈ ਇੱਥੇ ਰਹੇਗੀ। ਉਸ ਤੋਂ ਬਾਅਦ ਪੁਰਸ਼ ਅਤੇ ਇਸਤਰੀ ਦੀ ਉਮੀਦਵਾਰਾਂ ਦੀ ਸਾਂਝੀ ਮੈਰਿਟ ਬਣਾਈ ਜਾਵੇਗੀ। ਇਸ ਵਿਗਿਆਪਨ ਨੂੰ ਕਿਸੇ ਵੀ ਕਾਰਨ ਪੋਸਟਾਂ ਘਟਾਉਣ ਜਾਂ ਵਧਾਉਣ ਜਾਂ ਰੱਦ ਕਰਨ ਦਾ ਅਧਿਕਾਰ ਵਿਭਾਗ ਪਾਸ ਹੋਵੇਗਾ। ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ, ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕੁਛ ਆਮ ਸ਼ਰਤਾਂ ਹੈਗੀਆਂ ਨੇ ਜਿਹੜੇ ਕਿ ਤੁਸੀਂ ਆਪਣਾ ਐਪਲੀਕੇਸ਼ਨ ਫਾਰਮ ਜਿਹੜਾ ਉਹ ਕਿਵੇਂ ਭਰਨਾ ਹੈ, ਧਿਆਨ ਨਾਲ ਪੜ੍ਹਨਾ, 'ਚ ਕੋਈ ਗਲਤੀ ਨਹੀਂ ਕਰਨੀ, ਆਪਣਾ ਮੋਬਾਈਲ ਨੰਬਰ, ਈਮੇਲ ਪਤਾ, ਬੈਂਕ ਖਾਤਾ ਨੰਬਰ, ਤੋਂ ਸਾਰਾ ਕੁਝ ਕਿਵੇਂ ਭਰਨਾ ਇਸ ਤੋਂ ਬਾਅਦ ਇਹਨਾਂ ਪੁਆਇੰਟਸ ਦੇ ਵਿੱਚ ਦਿੱਤਾ ਹੋਇਆ ਹੈਗਾ। ਇਸ ਤੋਂ ਬਾਅਦ ਜਿਹੜਾ ਜ਼ਰੂਰੀ ਇਨਫੋਰਮੇਸ਼ਨ ਹੈਗੀ ਆ ਉਹ ਨਿਕਲ ਕੇ ਆਉਂਦੀ ਆ, ਉਹ ਆਪਾਂ ਦੇਖਦੇ ਹਾਂ। ਤਾਂ 8th ਪੁਆਇੰਟ ਦੇ ਵਿੱਚ ਆਪਣੇ ਪਾਸ ਆਉਂਦੀ ਹੈ ਆਨਲਾਈਨ ਅਪਲਾਈ ਕਰਨ ਦੀ ਵਿਧੀ। ਤਾਂ ਤੁਸੀਂ ਦੇਖ ਸਕਦੇ ਹੋ ਆਨਲਾਈਨ ਪ੍ਰੋਸੈਸ ਜਿਹੜਾ ਅਪਲਾਈ ਕਰਨ ਦਾ 1 ਦਸੰਬਰ 2020 ਤੋਂ ਸਟਾਰਟ ਹੋਵੇਗਾ, ਤੇ ਤੁਸੀਂ ਆਹ ਵਾਲੀ ਵੈਬਸਾਈਟ ਜਿਹੜੀ ਦਿੱਤੀ ਹੋਈ ਆਫੀਸ਼ੀਅਲ ਵੈਬਸਾਈਟ ਇੱਥੇ ਜਾ ਕੇ ਅਪਲਾਈ ਕਰਨਾ ਹੈ। ਉਮੀਦਵਾਰ ਵੱਲੋਂ ਪਹਿਲਾਂ ਉਪਰੋਕਤ ਦਰਸਾਈ ਗਈ ਵੈਬਸਾਈਟ 'ਤੇ ਜਾ ਕੇ ਰਜਿਸਟ੍ਰੇਸ਼ਨ ਕਰਨੀ ਹੈ, ਤੇ ਉਸ ਤੋਂ ਬਾਅਦ ਤੁਸੀਂ ਆਪਣਾ
ਸਾਰਾ ਡਾਟਾ ਫਿਲ ਕਰਕੇ ਜਿਹੜਾ ਵੀ ਕੁਛ ਐਡਿਟ ਕਰਨਾ ਹੈ ਉਹ ਐਡਿਟ ਵਗੈਰਾ ਕਰਕੇ ਉਸ ਤੋਂ ਬਾਅਦ ਲੌਗਇਨ ਉਸਨੂੰ ਅਪਡੇਟ ਕਰ ਸਕਦੇ ਹੋ। ਉਸਨੂੰ ਅਪਡੇਟ ਕਰਨ ਤੋਂ ਬਾਅਦ ਜਿਹੜਾ ਦੁਬਾਰਾ ਐਡਿਟ ਨਹੀਂ ਹੋਏਗਾ, ਲੇਕਿਨ ਉਸ ਤੋਂ ਬਾਅਦ ਜਿਹੜਾ ਹੈ ਐਪਲੀਕੇਸ਼ਨ ਫਾਰਮ ਥੋੜਾ ਪ੍ਰਿੰਟ ਆਊਟ ਹੋ ਜਾਏਗਾ, ਫੀਸ ਕਨਫਰਮੇਸ਼ਨ ਹੋ ਜਾਏਗੀ। ਉਸ ਤੋਂ ਪਹਿਲਾਂ ਤਾਂ ਸਾਰਾ ਜਿਵੇਂ ਵੀ ਬਾਕੀ ਸਾਰੀ ਪੋਸਟਾਂ ਜਿਹੜੀਆਂ ਉਹ ਭਰੀਆਂ ਜਾਂਦੀਆਂ ਨੇ ਉਵੇਂ ਇਹ ਪੋਸਟਾਂ ਜਿਹੜੀਆਂ ਇੱਥੇ ਭਰੀਆਂ ਜਾਣਗੀਆਂ। ਪ੍ਰੋਸੀਜਰ ਇੱਥੇ ਮੈਂਸ਼ਨ ਹੈਗਾ। ਉਸ ਤੋਂ ਬਾਅਦ ਅਗਰ ਆਪਾਂ ਦੇਖੀਏ ਤਾਂ ਉਸ ਤੋਂ ਬਾਅਦ ਦੇਖੋ ਇੱਥੇ ਲਿਖਿਆ ਹੋਇਆ ਹੈ ਕਿ ਲਾਸਟ ਦੇ ਵਿੱਚ ਉਮੀਦਵਾਰ ਇੱਕ ਸਵੈ ਤਸਦੀਕ ਫੋਟੋ ਤੇ ਸਕੈਨ ਕੀਤੇ ਹਸਤਾਖਰ ਜਾਂ ਦਸਤਖਤ ਆਨਲਾਈਨ ਅਪਲਾਈ ਕਰਨ ਸਮੇਂ ਅਪਲੋਡ ਕਰੇਗਾ। ਤੇ ਇੱਥੇ ਜ਼ਰੂਰੀ ਤਰੀਕਾਂ ਜਿਹੜੀ ਦੁਬਾਰਾ ਤੋਂ ਮੈਂਸ਼ਨ ਕੀਤੀਆਂ ਹੋਈਆਂ ਨੇ ਕਿ ਤੁਹਾਡੀ ਫੀ ਜਿਹੜੀ ਇਹ ਭਰਨ ਦੀ ਡੇਟ ਹੈਗੀ ਆ ਉਹ 1 ਦਸੰਬਰ, ਮੈਂ ਦੁਬਾਰਾ ਇੱਥੇ ਲਿਖ ਦਿੰਦੀ ਹਾਂ, 1 ਦਸੰਬਰ 2020 ਜਿਹੜੀ ਹੈਗੀ ਹੈ ਉਹ ਤੁਹਾਡੀ ਭਰਨ ਦੀ ਡੇਟ ਹੈਗੀ ਹੈ। ਤੇ ਖਤਮ ਹੋਣ ਦੀ ਯਾਨੀ ਕਿ ਲਾਸਟ ਡੇਟ ਹੈਗੀ ਹੈ 21 ਦਸੰਬਰ 2020 ਸ਼ਾਮ ਨੂੰ 5 ਵਜੇ ਤੱਕ ਤੁਹਾਡੀ ਲਾਸਟ ਡੇਟ ਇਹਨਾਂ ਨੂੰ ਭਰਨ ਦੀ ਰਹੇਗੀ। ਤੇ ਇਹ ਸੀਗੀ ਜੀ ਅੱਜ ਦੀ ਸਭ ਤੋਂ ਵੱਡੀ ਖਬਰ। 8393 NTT ਦੀਆਂ ਪ੍ਰੀ ਪ੍ਰਾਇਮਰੀ ਪੋਸਟਾਂ ਜਿਹੜੀਆਂ ਪੋਸਟਾਂ ਲਈ ਜਿਹੜਾ ਆਪਾਂ ਕਹਿ ਸਕਦੇ ਹਾਂ ਫਾਰਮ ਜਿਹੜਾ ਭਰਨ ਲਈ ਡੇਟਾ ਕਦੋਂ ਤੋਂ ਵੇਟ ਚੱਲ ਰਹੀ ਸੀ ਵੀ ਕਦ ਆਏਗਾ, ਤਾਂ ਫਾਈਨਲੀ ਅੱਜ ਸਰਕਾਰ ਨੇ ਅਨਾਊਂਸ ਕਰ ਦਿੱਤਾ ਹੈ। ਹੁਣ 1 ਦਸੰਬਰ ਤੋਂ ਇਹ ਜਿਹੜੀਆਂ ਭਰਨੀਆਂ ਸ਼ੁਰੂ ਹੋ ਸਕਦੀਆਂ ਨੇ ਤੇ ਤੁਸੀਂ ਬਸ ਲੱਗ ਜਾਓ ਹੁਣ ਆਪਣੀ ਤਿਆਰੀ ਤੇ। ਬਹੁਤ ਹੀ ਘੱਟ ਸਮਾਂ ਰਹਿ ਗਿਆ ਹੈ ਤੇ ਜਲਦੀ ਇਸਦੇ ਪੇਪਰ ਦੀ ਡੇਟ ਜਿਹੜੀ ਉਹ ਵੀ ਅਨਾਊਂਸ ਹੋ ਜਾਵੇਗੀ। ਉਮੀਦ ਹੈਗੀ ਹੈ ਪੇਪਰ ਵੀ ਬਹੁਤ ਹੀ ਜਲਦੀ ਹੋਵੇਗਾ, ਕਿਉਂਕਿ ਦਸੰਬਰ ਦੇ ਵਿੱਚ ਅਗਰ ਇਹਨਾਂ ਨੇ ਰਜਿਸਟ੍ਰੇਸ਼ਨ ਕਰਵਾਉਣ ਲਈ ਡੇਟ ਜਿਹੜੀ ਓਪਨ ਕੀਤੀ ਹੈ ਤਾਂ ਚਾਂਸਿਸ ਹੈਗੇ ਆ ਕਿ ਮੇ ਬੀ ਜਨਵਰੀ ਜਾਂ ਫੈਬ ਦੇ ਵਿੱਚ ਜਾ ਕੇ ਆਪਣਾ ਐਗਜ਼ਾਮ ਵੀ ਜਿਹੜਾ ਹੈਗਾ ਉਹ ਜ਼ਰੂਰ ਆਪਣਾ ਡੇਟ ਉਹਦੀ ਅਨਾਊਂਸ ਕਰ ਦੇਣਗੇ। ਤਾਂ ਆਪਣੀ ਤਿਆਰੀ ਕਸ ਲਓ। ਤੇ ਇਹ ਸੀਗੀ ਜੀ ਅੱਜ ਦੀ ਇਨਫੋਰਮੇਸ਼ਨ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਇਸ ਨੂੰ ਲਾਈਕ ਕਰੋ ਐਂਡ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜਿਨ੍ਹਾਂ ਨੇ ਵੀ ਇਸ ਕੁਆਲੀਫਿਕੇਸ਼ਨ ਦੇ ਅੰਡਰ ਆਪਣੀ ਜੋਬਸ ਲਈ ਅਪਲਾਈ ਕਰਨਾ ਹੈ ਤਾਂ ਉਹ ਜ਼ਰੂਰ ਪੜ੍ਹ ਸਕਣ ਤੇ ਇਹਨਾਂ ਜੋਬਸ ਦਾ ਜਿਹੜਾ ਐਡਵਾਂਟੇਜ ਆ ਉਹ ਲੈ ਸਕਣ। ਥੈਂਕ ਯੂ।